12:27 ਮਿੰਟ ਦਾ ਸਮਾਂ ਹੋ ਚੁੱਕਿਆ ਜੀ। ਮੈਲਬੋਰਨ ਸ਼ਹਿਰ ਦੇ ਸਮੇਂ ਦੇ ਅਨੁਸਾਰ ਸਟੂਡੀਓ ਦੀਆਂ ਘੜੀਆਂ ਦੇ ਉੱਤੇ ਸਟੂਡੀਓ ਦੀ ਘੜੀ ਦੇ ਉੱਤੇ ਘੜੀ 1 ਹੀ ਲੱਗੀ ਹੈ ਜੀ। ਮੇਰੇ ਪਿੰਡ ਸੈਗਮੈਂਟ ਦੇ ਵਿੱਚ ਆਪ ਸਭ ਸਰੋਤਿਆਂ ਨੂੰ ਇੱਕ ਵਾਰ ਫਿਰ ਜੀਓ ਨੂੰ ਕਹਿੰਦੇ ਹਾਂ ਜੀ। 97.4 FM ਦੇ ਉੱਤੇ ਤੁਸੀਂ ਸੁਣ ਰਹੇ ਹੋ ਪੰਜਾਬੀ ਦੀ ਇਹ ਸਭਾ। ਮੈਂ ਗੁਰਤੇਜ ਸਿੰਘ ਤੁਹਾਡੇ ਲਈ ਸਭਾ ਪੇਸ਼ ਕਰ ਰਿਹਾ। ਅੱਜ ਆਪਾਂ ਮੇਰਾ ਪਿੰਡ ਸੈਗਮੈਂਟ ਦੇ ਵਿੱਚ ਪਹਿਲੀ ਕਿਤਾਬ ਦੇ ਹਵਾਲੇ ਦੇ ਨਾਲ ਹੀ ਗੱਲਾਂ ਬਾਤਾਂ ਕਰਾਂਗੇ। ਪਹਿਲੀ ਕਿਤਾਬ, ਪਿਛਲੇ ਹਫ਼ਤੇ ਵੀ ਆਪਾਂ ਇਸ ਦੇ ਹਵਾਲੇ ਦੇ ਨਾਲ ਹੀ ਗੱਲਾਂ ਬਾਤਾਂ ਕੀਤੀਆਂ ਸੀ। ਅਤੇ ਕੋਸ਼ਿਸ਼ ਕਰਿਓ ਜਿਹੜੇ ਫੇਸਬੁੱਕ ਦੇ ਉੱਤੇ ਇਸ ਨੂੰ ਲਾਈਵ ਦੇਖ ਰਹੇ ਨੇ ਉਹ ਜਿਹੜੇ ਸਵਾਲ ਪੁੱਛੇ ਜਾਣਗੇ ਉਹਨਾਂ ਦਾ ਜਵਾਬ ਉਹ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ, ਜਿਹੜਾ ਕਮੈਂਟਾਂ ਵਾਲਾ ਖਾਨਾ ਗਾ, ਟਿੱਪਣੀਆਂ ਵਾਲਾ ਜਿਹੜਾ ਖਾਨਾ, ਉਹਦੇ ਵਿੱਚ ਵੀ ਜਾ ਕੇ ਤੁਸੀਂ ਇਹਦਾ ਜਵਾਬ ਦੇ ਸਕਦੇ ਹੋ। ਅੱਜ ਦੇ ਜਿਹੜੇ ਆਪਾਂ ਸਵਾਲ ਤੁਹਾਨੂੰ ਰੱਖਣਾ ਹੈ, ਇਹ ਸਵਾਲ ਰੱਖਣੇ ਹੈ ਜੀ, ਦੱਸਦੇ ਹਾਂ ਤੁਹਾਨੂੰ। ਉਹ ਪਹਿਲਾਂ ਨੰਬਰ ਦੱਸਤੀ 9318-0444-9918-0444 9318-0444 ਇਸ ਨੰਬਰ ਦੇ ਉੱਤੇ ਜਾ ਕੇ ਤੁਸੀਂ ਕਾਲ ਕਰਨੀ ਆ। ਆਪਣੇ ਆਪਣੇ ਫੋਨ ਰੈਡੀ ਕਰ ਲਓ ਅਤੇ ਕੋਸ਼ਿਸ਼ ਕਰਿਓ ਕਿ ਫੋਨ ਵਾਲਿਆਂ ਨੂੰ ਪ੍ਰੈਫਰੈਂਸ ਦੇਵਾਂਗੇ ਅਤੇ ਫੇਸਬੁੱਕ ਮੈਸੇਜ ਵੀ ਆਪਾਂ ਸਾਂਝੇ ਕਰੀ ਜਾਵਾਂਗੇ ਤੁਹਾਡੇ ਨਾਲ, ਪਰ ਫੋਨ ਵਾਲਿਆਂ ਨੂੰ ਆਪਾਂ ਜਿਹੜਾ ਪਹਿਲ ਦੇ ਆਧਾਰ ਦੇ ਉੱਤੇ ਤੁਹਾਡੇ ਸੁਨੇਹੇ ਲਵਾਂਗੇ। 9318-0444 9318-0444 03 ਜਿਹੜੇ ਮੈਲਬੋਰਨ ਸ਼ਹਿਰ ਤੋਂ ਬਾਹਰ ਤੋਂ ਕਾਲ ਕਰਨਗੇ ਉਹ ਲਾ ਲਿਓ, ਭਾਵ ਕਿ ਜਿਹੜੇ ਵਿਕਟੋਰੀਆ ਤੋਂ ਕਿਸੇ ਹੋਰ ਸੂਬੇ ਤੋਂ ਕਾਲ ਕਰ ਰਹੇ ਨੇ ਅਤੇ ਜਿਹੜੇ ਆਸਟ੍ਰੇਲੀਆ ਤੋਂ ਬਾਹਰੋਂ ਕਾਲ ਕਰ ਰਹੇ ਨੇ ਜੀ, ਉਹ 61 ਆਸਟ੍ਰੇਲੀਆ ਦਾ ਕੋਡ ਹੈ, ਉਹ ਤੁਸੀਂ ਲਾ ਲੈਣਾ। ਆਓ ਜੀ ਆਪਾਂ ਗੱਲਬਾਤ ਫਿਰ ਸ਼ੁਰੂ ਕਰਦੇ ਹਾਂ, ਆਪਣਾ ਇਹ ਜਿਹੜਾ ਸੈਗਮੈਂਟ ਆ ਇਹ ਸ਼ੁਰੂ ਕਰਦੇ ਹਾਂ। ਇਸ ਸੈਗਮੈਂਟ ਦੇ ਵਿੱਚ ਅੱਜ ਆਪਾਂ ਪੁੱਛਣਾ ਹੈ ਜੀ ਕਿ ਪੰਜਾਬ ਦੇ ਰੁੱਖਾਂ ਦੇ ਨਾਮ ਤੁਹਾਨੂੰ, ਕਿ ਪੰਜਾਬ ਦੇ ਕਿਹੜੇ ਕਿਹੜੇ ਰੁੱਖ ਨੇ। ਸੋ ਰੁੱਖ ਪੰਜਾਬ ਦੇ ਆਮ ਤਾਂ ਤੁਹਾਨੂੰ ਪਤਾ ਹੀ ਨੇ, ਪਰ ਅਸੀਂ ਆਮ ਅਤੇ ਖਾਸ ਸਾਰੇ ਹੀ ਰੁੱਖਾਂ ਦੇ ਨਾਮ ਤੁਹਾਡੇ ਤੋਂ ਅਸੀਂ ਜਾਣਨਾ ਚਾਹੁੰਦੇ ਹਾਂ ਅਤੇ ਦੇਖਦੇ ਹਾਂ ਕਿ ਤੁਹਾਡੀ ਇਹਦੇ ਵਿੱਚ ਜਾਣਕਾਰੀ ਹੈ ਜਿਹੜੀ ਉਹ ਕਿੰਨੀ ਕੁ ਆ। 9318-0444 ਹੁਣ ਸ਼ੁਰੂ ਆਪਾਂ ਟਾਹਲੀ ਤੋਂ ਕਰ ਲਈਏ ਜੀ। ਉੱਚੀਆਂ ਲੰਮੀਆਂ ਟਾਹਲੀਆਂ ਉਹ ਵੇਲੀ ਆ, ਵਿੱਚ ਵੇ ਵਗੇ ਦਰਿਆ। ਸੋ ਅਨੇਕਾਂ ਹੀ ਗੀਤ, ਮੈਂ ਗੀਤ ਇੱਕ ਸੁਣਾਉਣ ਦੀ ਕੋਸ਼ਿਸ਼ ਵੀ ਕਰਾਂਗਾ ਇਸੇ ਹੀ ਆਪਣੇ ਸੈਗਮੈਂਟ ਦੇ ਦੌਰਾਨ। ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਮੈਨੂੰ ਮਾਵਾਂ, ਕੁਝ ਰੁੱਖ ਮੇਰੇ ਬਾਬੇ ਵਾਂਗਰ, ਕੁਝ ਰੁੱਖ ਵਾਂਗ ਭਰਾਵਾਂ। ਸ਼ਿਵ ਕੁਮਾਰ ਬਟਾਲਵੀ ਹੋਰਾਂ ਦਾ ਲਿਖਿਆ ਹੋਇਆ ਗੀਤ। ਰੁੱਖਾਂ ਦੇ ਨਾਲ ਜਿਹੜੀ ਸਾਡੀ ਸਾਂਝ ਆ, ਦਰੱਖਤਾਂ ਦੇ ਨਾਲ ਜਿਹੜੀ ਸਾਡੀ ਸਾਂਝ ਆ, ਇਹ ਦੈਵੀ ਆ, ਬਹੁਤ ਜ਼ਿਆਦਾ ਦੈਵੀ, ਅਤੇ ਇਹਦੇ ਆਪਾਂ ਕਹਿੰਦੇ ਬਹੁਤ ਹੀ ਡੂੰਘੇ ਅਰਥ ਨੇ। ਗੁਰੂ ਸਾਹਿਬਾਨ ਨੇ ਸਾਨੂੰ ਸਪਸ਼ਟ ਰੂਪ ਦੇ ਵਿੱਚ ਇਹ ਹੁਕਮ ਦਿੱਤਾ ਹੈ, ਮਾਨਵਤਾ ਦੇ ਨਾਲ ਜਿੱਥੇ ਅਸੀਂ ਪਿਆਰ ਕਰਨਾ ਹੈ, ਉੱਥੇ ਕੁਦਰਤ ਦੇ ਨਾਲ, ਪ੍ਰਕਿਰਤੀ ਦੇ ਨਾਲ ਵੀ ਅਸੀਂ ਪਿਆਰ ਕਰਨਾ ਹੈ, ਭਾਵੇਂ ਕਿ ਅਸੀਂ ਨਲਾਇਕ ਪੁੱਤਾਂ ਨੇ ਉੱਧਰ ਧਿਆਨ ਘੱਟ ਦਿੱਤਾ ਹੈ। ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਸਿੱਖਾਂ ਦੇ ਵੱਲੋਂ, ਕੌਮ ਦੇ ਵੱਲੋਂ ਇੱਕ ਪ੍ਰਜ਼ਰਵ ਕਰਕੇ ਰੱਖੀ ਗਈ ਜਿਹੜੀ ਬੇਰੀ ਆ, ਉਹ ਜਿੱਥੇ ਸਾਨੂੰ ਗੁਰੂ ਦੀ, ਗੁਰੂ ਇਤਿਹਾਸ ਦੀ ਪਵਿੱਤਰ ਯਾਦ ਆਉਂਦੀ ਆ, ਉੱਥੇ ਨਾਲ ਦੀ ਨਾਲ ਜਿਹੜੀ ਸਾਡੀ ਪ੍ਰਕਿਰਤੀ ਦੇ ਨਾਲ ਸਾਂਝ ਆ। ਗੁਰੂ ਸਾਹਿਬ ਨੇ ਆਪਣੇ, ਦੇਖੋ ਗੁਰਦੁਆਰਾ ਸਾਹਿਬਾਨ ਦੇ ਕਿੰਨੇ ਨਾਮ ਨੇ, ਜਿਹੜੇ ਗੁਰਦੁਆਰਾ ਟਾਹਲੀਆਣਾ ਸਾਹਿਬ, ਗੁਰਦੁਆਰਾ ਅੰਬ ਸਾਹਿਬ, ਭਾਵ ਕਿ ਇੰਨਾ ਪਿਆਰ ਕੀਤਾ ਹੈ ਅਸੀਂ ਜਿਹੜਾ ਕੁਦਰਤ ਨੂੰ ਜਾਂ ਦਰੱਖਤਾਂ ਨੂੰ, ਰੁੱਖਾਂ ਨੂੰ ਪੰਜਾਬ ਦਿਆਂ ਨੂੰ। ਸੋ ਰੁੱਖ ਹੋਰ ਵੀ ਬਹੁਤ ਨੇ, ਅੱਜ ਆਪਾਂ ਦੇਖਦੇ ਹਾਂ ਕਿ ਤੁਸੀਂ ਕਿੰਨੇ ਕਿਹਦੇ ਨਾਮ ਵੱਧ ਤੋਂ ਵੱਧ ਗਿਣਾ ਸਕਦੇ ਹੋ। 9318-0444 9318-0444 ਇਹਨਾਂ ਨੰਬਰਾਂ ਦੇ ਉੱਤੇ ਕਾਲ ਕਰਕੇ ਤੁਸੀਂ ਵੱਧ ਤੋਂ ਵੱਧ ਰੁੱਖਾਂ ਦੇ ਨਾਂ ਗਿਣਾਉਣੇ ਨੇ। ਜਿੰਨੇ ਕੁ ਮੇਰੇ ਧਿਆਨ ਦੇ ਵਿੱਚ ਆਏ ਨੇ ਉਹ 50 ਕੁ ਰੁੱਖਾਂ ਦੇ ਨਾਂ ਨੇ, 50 ਕੁ ਨਾਂ ਨੇ ਉਹ, ਪੰਜਾਬ ਦੇ ਜਿਹੜੇ ਪੰਜਾਬ ਦੇ ਰੁੱਖ ਆ, ਹਾਂ ਪੰਜਾਬ ਦੇ ਜਿਹੜੇ ਰੁੱਖ ਆ ਉਹਨਾਂ ਦੀ ਹੀ ਆਪਾਂ ਉਹ ਕਰਨੀ ਹੈ, ਕਈ ਮੋਡੀਫਾਈ ਕੀਤੇ ਆ ਜਾਂ ਹੋਰ ਵੱਖ ਵੱਖ ਜਿਹੜੇ ਮੁਲਕਾਂ ਦੇ ਰੁੱਖ ਆ, ਬੜੇ ਵਧੀਆ ਨੇ, ਸੋਹਣੇ ਆ, ਉਹਨਾਂ ਦੇ ਫਲ ਵੀ ਹੋ ਸਕਦਾ ਬਹੁਤ ਮਿੱਠੇ ਹੋਣ, ਪਰ ਪੰਜਾਬ ਦੇ ਆਪਾਂ ਰੁੱਖਾਂ ਦੀ ਗੱਲ ਕਰਨੀ ਆ। 9318-0444 9318-0444 ਸ਼ੁਰੂ ਤੁਸੀਂ ਆਮ ਜੇ ਸੌਖਿਆਂ ਤੋਂ ਵੀ ਕਰ ਸਕਦੇ ਹੋ, ਪਰ ਵੱਧ ਤੋਂ ਵੱਧ ਜਿਹੜਾ ਗਣਾਊਗਾ ਉਹਨੂੰ ਇਹ ਕਿਤਾਬ ਅਸੀਂ ਦੇਵਾਂਗੇ। ਪਿਛਲੀ ਵਾਰ
ਰੱਖੇ ਸੀ ਜੀ ਰੰਗਾਂ ਦੇ ਨਾਂ, ਅਤੇ ਰੰਗਾਂ ਦੇ ਨਾਂ ਗਣਾਉਣ ਵਾਲਿਆਂ ਦੇ ਵਿੱਚ ਆਪਾਂ ਰੱਖੇ ਸੀ ਕਿ ਜਿਹੜਾ 30 ਰੰਗਾਂ ਦੇ ਨਾਂ ਗਣਾ ਦੂਗਾ, 17-18 ਤੋਂ ਅੱਗੇ ਕੋਈ ਸੱਜਣ ਜੀ ਟੱਪੇ ਨਹੀਂ ਸੀ। ਅਤੇ ਪਰ ਉਮੀਦ ਆ ਕਿ ਅੱਜ 50 ਦੇ ਵਿੱਚੋਂ ਕੁਝ ਨਾ ਕੁਝ ਤਾਂ ਤੁਸੀਂ ਗੱਡੀ ਨੇੜੇ ਲਾਓਗੇ। ਅੱਜ ਪਹਿਲੀ ਕਿਤਾਬ ਦੇ ਵਿੱਚੋਂ, ਜਿਹੜੀ ਪਹਿਲੀ ਕਿਤਾਬ ਦੇ ਐਡੀਸ਼ਨ ਜਿਹਨੇ ਕਿਤੇ ਛਪੇ ਸੀ ਉਹ ਖਤਮ ਹੋ ਗਏ ਨੇ, ਹੁਣ ਅੱਗੇ ਛਪ ਕੇ ਆਉਣੀ ਆ। ਪਰ ਇਹ ਕਿਤਾਬ ਆ ਜਿਹੜੀ ਉਹ ਤੁਹਾਨੂੰ ਦੇ ਦਾਂਗੇ ਜੇਕਰ ਤੁਹਾਡੇ 'ਚੋਂ ਕੋਈ ਅੱਜ ਵੱਧ ਤੋਂ ਵੱਧ ਰੁੱਖਾਂ ਦੇ ਨਾਮ ਆ ਜਿਹੜੇ ਉਹ ਗਿਣਾ ਗਿਆ। 9318-0444-93-04-44 ਕੋਲਸ ਲੈਣੀਆਂ ਆਪਾਂ ਸ਼ੁਰੂ ਕਰਦੇ ਹਾਂ ਜੀ, ਪਰ ਮੈਂ ਕੋਸ਼ਿਸ਼ ਕਰੂੰਗਾ ਕਿ ਇਕੱਠੀਆਂ ਕੋਲਸ ਲੈ ਲਵਾਂ, ਉਹਦੇ ਨਾਲ ਮੈਨੂੰ ਥੋੜ੍ਹੀ ਜਿਹੀ ਆਸਾਨੀ ਰਹਿੰਦੀ ਆ ਕਿ ਜਿਹੜੀ ਮੈਂ ਗੱਲਬਾਤ ਕਰ ਰਿਹਾ ਹੁੰਦਾ ਉਹ ਪੂਰੀ ਹੋ ਜਾਂਦੀ ਆ, ਅਤੇ ਸਰੋਤੇ ਵੀ ਇੱਕਦਮ ਆ ਕੇ ਆਪਣਾ ਜਿਹੜਾ ਵਿਚਾਰ ਰੱਖ ਸਕਦੇ ਨੇ। 9318-0444 ਸਾਡੀਆਂ ਦੋ ਕੋਲਾਂ ਅਜੇ ਦੋ ਲਾਈਨਸ ਖਾਲੀ ਪਈਆਂ ਨੇ, ਉਹ ਵੀ ਤੁਸੀਂ ਭਰ ਸਕਦੇ ਹੋ, ਉਸ ਤੋਂ ਬਾਅਦ ਫਿਰ ਇਕੱਠੀਆਂ ਹੀ ਆਪਾਂ ਕੋਲਸ ਲਵਾਂਗੇ। ਫੇਸਬੁੱਕ ਦੇ ਉੱਤੇ ਵੀ ਤੁਸੀਂ ਆਪਣੇ ਸੁਨੇਹੇ ਛੱਡ ਸਕਦੇ ਹੋ, ਉੱਥੋਂ ਵੀ ਮੈਂ ਲਗਾਤਾਰਤਾ ਦੇ ਨਾਲ ਪੜ੍ਹਨਾ ਸ਼ੁਰੂ ਕਰਾਂਗਾ। ਅਤੇ ਇੱਕ ਤੁਹਾਨੂੰ ਬੇਨਤੀ ਆ ਕਿ ਜਿਹਦੇ ਕੋਲ ਕਿਤਾਬ ਪਹੁੰਚ ਗਈ ਆ ਅਤੇ ਉਹ ਕਿਰਪਾ ਕਰਕੇ ਹੀ ਨਕਲ ਮਾਰਨ ਦੀ ਕੋਸ਼ਿਸ਼ ਨਾ ਕਰੀ, ਕਿਉਂਕਿ ਆਪਾਂ ਜਿੱਥੇ ਜਿੱਥੇ ਇੱਕ ਜਿਹੜਾ ਆਪਣਾ ਹਾਸੇ ਖੇਡੇ ਵਾਲਾ ਸੈਗਮੈਂਟ ਹੁੰਦਾ ਹੈ, ਉੱਥੇ ਨਾ ਕੁਝ ਆਪਾਂ ਪੰਜਾਬ ਦੇ ਨਾਲ ਸੰਬੰਧਿਤ ਜਾਣਕਾਰੀ ਜਿਹੜੀ ਸਾਡੇ ਲਈ ਬੜੀ ਮਨੋਰੰਜਕ, ਰੌਚਕ ਅਤੇ ਗਿਆਨ ਵਾਲੀ ਵੀ ਹੁੰਦੀ ਹੈ, ਉਹ ਉਸ ਸੈਗਮੈਂਟ ਨੂੰ ਆਪਾਂ ਇਹਦੇ ਵਿੱਚ ਤਾਂ ਹੀ ਇਹ ਸੈਗਮੈਂਟ ਆਪਾਂ ਲੈ ਕੇ ਆਉਂਦੇ ਹਾਂ। ਅਤੇ ਇਸ ਸੈਗਮੈਂਟ ਦੀ ਪਵਿੱਤਰਤਾ ਨੂੰ ਕਾਇਮ ਰੱਖਦੇ ਹੋਏ ਨਕਲ ਤੁਸੀਂ ਨਾ ਮਾਰਿਓ ਜਿਹਦੇ ਕੋਲ ਕਿਤਾਬ ਪਹੁੰਚ ਗਈ ਆ। ਹਾਂ, ਉਂਝ ਤੁਸੀਂ ਕੋਸ਼ਿਸ਼ ਕਰੋ, ਕੋਸ਼ਿਸ਼ਾਂ ਕਾਮਯਾਬ ਹੁੰਦੀਆਂ ਨੇ ਕਹਿੰਦੇ, ਅਤੇ ਕੋਸ਼ਿਸ਼ ਤੁਹਾਡੀ ਕਾਮਯਾਬ ਹੋਊਗੀ। ਤੁਸੀਂ ਕੋਸ਼ਿਸ਼ ਕਰੋ, ਤੁਸੀਂ ਤੁਹਾਡੇ ਯਾਦ ਆ ਜਾਣਗੇ। ਲਿਖ ਕੇ ਕਾਪੀ ਦੇ ਉੱਤੇ ਫਿਰ ਤੁਸੀਂ ਕਾਲ ਕਰ ਲਿਓ ਕਿ ਤੁਸੀਂ ਤਰਤੀਬ ਦੇ ਵਾਰ ਤਰਤੀਬ ਵਾਰ ਗਿਣਾ ਸਕੋ। ਪੰਜਾਬ ਦੇ ਰੁੱਖਾਂ ਦੇ ਨਾਮ ਕਿੰਨੇ ਕੁ ਤੁਹਾਨੂੰ ਪਤਾ ਨੇ? 9318-0444 ਕਾਲਾਂ ਸ਼ੁਰੂ ਕਰਦੇ ਹਾਂ ਜੀ ਆਪਾਂ, ਪਹਿਲੇ ਕਾਲਰ ਦੇ ਵੱਲ ਵੱਧਦੇ ਹਾਂ ਜੀ। ਕਾਲ ਸਾਹਿਬ ਜੀ, ਉਹਨੂੰ ਜੀ ਕੌਣ ਸਾਹਿਬ ਬੋਲ ਰਹੇ ਹੋ? ਸਤਿ ਸ਼੍ਰੀ ਅਕਾਲ ਜੀ। ਆਵਾਜ਼ ਤੋਂ ਗੁਰਜ ਬਹਾਦਰ ਸਿੰਘ ਲੱਗ ਰਹੇ ਹੋ, ਸ਼ਾਇਦ ਕੋਈ ਹੋਰ ਵੀ ਹੋ ਸਕਦੇ ਹੋ। ਉਦਾਂ ਵੀ ਗੁਰਜ ਬਹਾਦਰ ਸਿੰਘ ਹੀ ਹੈ ਜੀ। ਠੀਕ ਹੈ ਜੀ। ਭਾਜੀ ਲਿਖਣ ਦਾ ਟਾਈਮ ਨੀ ਲੱਗਾ, ਸ਼ਾਇਦ ਦੱਸਦਿਆਂ ਦੱਸਦਿਆਂ ਭੁੱਲ ਜਾਵਾਂ ਜਿੰਨੇ ਕੁ ਦਿਮਾਗ ਚ ਆਏ ਸੀਗੇ, ਕਿਉਂਕਿ ਕਾਰ ਚਲਾ ਰਿਹਾ ਜੀ, ਇਸ ਵਾਸਤੇ ਲਿਖ ਨੀ ਸਕਦਾ। ਅੱਛਾ, ਮੈਂ ਕਿਤੇ ਕਾਰ ਚਲਾਉਂਦਿਆਂ ਦੀ ਯਾਦ ਨੀ ਆਉਂਦੀ ਜਾਂ ਭੁੱਲ ਜਾਂਦਾ ਬੰਦਾ ਕਾਰ ਚਲਾਉਣਾ, ਲਿਖ ਨੀ ਸਕਦਾ ਜੀ। ਠੀਕ ਹੈ ਜੀ, ਤੇ ਸ਼ੁਰੂ ਕਰਦੇ ਆ ਜੀ। ਟਾਹਲੀ ਤੋਂ ਜਿਵੇਂ ਟਾਹਲੀ, ਹਾਂਜੀ, ਬੋੜ, ਹਾਂਜੀ, ਪਿੱਪਲ, ਹਾਂਜੀ, ਸ਼ਹਿਤੂਤ, ਹਾਂਜੀ, ਨਿੰਮ, ਹਾਂਜੀ, ਬਕੈਣ, ਹਾਂਜੀ, ਧਰੇਕ, ਤੇ ਅੱਗੇ ਆ ਗਏ ਆਪਣੇ ਅੱਜ ਕੱਲ ਚੱਲਦੇ ਆ ਜਿਹੜਾ ਮਸ਼ਹੂਰ ਸੁਹੰਜਣਾ ਜਾਂ ਮੋਰਿੰਗਾ ਅੰਗਰੇਜ਼ੀ ਦੇ ਵਿੱਚ। ਹਾਂਜੀ, ਅੱਜ ਕੱਲ ਕਿਵੇਂ ਚੱਲ ਰਿਹਾ ਵੀ ਉਹ? ਫੇਸਬੁੱਕ ਤੇ ਜਿਆਦਾ ਚੱਲ ਰਿਹਾ ਜਾਂ ਕਿਤੇ? ਮਸ਼ਹੂਰ ਹੋਇਆ ਜੀ ਬੜਾ ਉੱਥੇ, ਭਾਰਤੀ ਖਿੱਤੇ ਸਾਰੇ ਜੀ, ਵੀ ਇਹ ਬਿਮਾਰੀਆਂ ਦਾ ਬੜਾ ਨਾਸ ਕਰਦਾ ਆ। ਹਾਂ, ਠੀਕ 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 ਠੀਕ, ਮੈਨੂੰ ਵੀ ਕਿਸੇ ਨੇ ਉਹਦੀ ਵੀਡੀਓ ਕਲਿੱਪ ਭੇਜੀ। ਠੀਕ ਆ, ਚਲੋ ਅੱਗੇ। ਅੱਜ ਕੱਲ ਚੱਲ ਰਿਹਾ ਕਹਿ ਰਿਹਾ ਜੀ, ਕਿਉਂਕਿ ਸਾਡੇ ਏਰੀਆ। ਚਲੋ, ਤੁਸੀਂ ਯਾਦ ਕਰਨ ਨਾ ਲੱਗ ਜਾਓ, ਪੁੱਛਣ ਨਾ ਲੱਗ ਜਾਓ ਕਿਸੇ ਤੋਂ। ਚਲੋ ਅੱਗੇ ਜੀ, ਸੁਹੰਜਣੇ ਤੇ ਆ ਗਏ ਸੀ ਤੁਸੀਂ, ਪੈਰ ਤਿਲਕ ਗਿਆ ਹੁਣ ਤੁਹਾਡਾ ਟਾਣੀ ਤੋਂ, ਨਾ ਕੀ ਹੋ ਗਿਆ? ਅੱਗੇ ਨਹੀਂ ਲੱਗੀ ਭਾਈ, ਦੁਬਾਰਾ ਦੱਸੋ ਜੇ। ਮੈਂ ਸੁਹੰਜਣੇ ਤੇ ਆ ਗਿਆ, ਤੁਹਾਡਾ ਟਾਣੀ ਤੋਂ ਪੈਰ ਤਿਲਕ ਗਿਆ ਜਾਂ ਕੀ ਹੋ ਗਿਆ? ਅੱਗੇ ਵਧੋ। ਅੱਛਾ ਜੀ, ਅੱਗੇ ਅੰਬ ਜੀ, ਅੰਬ ਤੇ ਅਮਰੂਦ, ਹਾਂਜੀ, ਬੇਰੀ, ਹਾਂਜੀ, ਸਫੈਦੇ, ਹਾਂਜੀ, ਹੋਰ ਆੜੂ ਦਾ ਵੀ ਰੋਕੀ ਹੁੰਦਾ ਜੀ। ਆੜੂ, ਠੀਕ ਆ ਜੀ, ਚਲੋ ਫਲ ਦਾ ਰੋਕ। ਜਾਮਨੂੰ ਜਾਂ ਜਾਮਣ, ਤੁਹਾਡੇ ਏਰੀਆ ਜਾਮਣ ਕਹਿ ਦਿੰਦੇ ਆ, ਸਾਡੇ ਜਾਮਨੂੰ ਕਹਿੰਦੇ ਆ ਜੀ। ਹਾਂਜੀ, ਇੰਨੇ ਕੀ ਫਿਲਹਾਲ ਮੇਰਾ 3-4 ਮੇਰੇ ਕੋਲ ਹੈਗੇ ਸੀ, ਪਰ ਹੁਣ ਦੱਸਦਿਆਂ ਦੱਸਦਿਆਂ ਮੈਂ ਭੁੱਲ ਗਿਆ ਜੀ, ਵੇਖ ਲਓ। ਤੁਹਾਡੀ ਗੀਜੇ ਚੋਂ ਡਿੱਗ ਪਏ ਕਿਤੇ ਕਿੱਧਰ? ਆਖਦੇ ਸਲੈਂਸਰ ਚੋਂ ਡਿੱਗ ਪਿਆ ਜੀ। ਤੁਸੀਂ ਕੁੱਲ ਮਿਲਾ ਕੇ ਮੰਨ ਲਓ ਇਦੋਂ ਵੱਧ ਤਾਂ ਤੁਸੀਂ ਦਰਖਤਾਂ ਦੇ ਹੇਠਾਂ ਬਹਿ ਕੇ ਛਾਂ ਮਾਣੀ ਹੋਊਗੀ, ਅਤੇ ਤੁਸੀਂ 13 ਗਣਾਏ ਨੇ, ਪਰ ਫਿਰ ਵੀ ਤੁਹਾਡੀ ਹਿੰਮਤ ਦੀ ਜਿੱਦਾਂ ਕਹਿੰਦੇ ਦਾਦ ਦਿੰਦੇ ਹਾਂ, ਸੋ ਤੁਸੀਂ ਸਾਂਝ ਪਾਈ। 13 ਕੁ ਗਣਾਏ ਨੇ ਤੁਸੀਂ? ਬਹੁਤ ਨੇ ਭਾਅ ਜੀ, ਬਹੁਤ ਨੇ, ਇੰਨੇ ਕੁ ਇੰਨੇ ਕੁ ਤਾਂ ਬਾਗ ਬਹੁਤ ਆ ਤੁਹਾਨੂੰ। ਧੰਨਵਾਦ ਜੀ, ਧੰਨਵਾਦ ਤੁਹਾਡਾ। 9318-0444-93-18-44 13 ਕੁ ਦੇ ਕਰੀਬ ਗਰਾ ਕੇ ਗਏ ਨੇ ਜੀ ਗੁਰਜ ਬਹਾਦਰ ਸਿੰਘ।
9318004443 9318004443 03 ਕੋਡ ਲਾ ਲਿਓ ਜੀ। ਗੱਲਬਾਤ ਆਪਾਂ ਕਰ ਰਹੇ ਹਾਂ ਕਿ ਪਹਿਲੀ ਕਿਤਾਬ ਦੇ ਹਵਾਲੇ ਦੇ ਨਾਲ ਹੀ ਸਾ, ਮੈਨੂੰ ਵੀ ਯਾਦ ਨਹੀਂ ਨੇ ਇੰਨੇ ਜਿਹੜੇ ਰੁੱਖਾਂ ਦੇ ਨਾਂ ਨੇ, ਪਰ ਕੋਸ਼ਿਸ਼ ਕਰਦਾ ਕਿ ਆਪਾਂ ਯਾਦ ਕਰ ਲਈਏ ਇਸ ਕਿਤਾਬ ਦੇ ਵਿੱਚੋਂ। ਪਹਿਲੀ ਕਿਤਾਬ ਦੇ ਹਵਾਲੇ ਦੇ ਨਾਲ ਆਪਾਂ ਇਹ ਸੈਗਮੈਂਟ ਸਾਂਝਾ ਕਰ ਰਹੇ ਹਾਂ। ਇਹਦੇ ਵਿੱਚ ਮੈਂ ਤੁਹਾਨੂੰ ਜੇ ਰੁੱਖਾਂ ਦੇ ਨਾਂ ਦਿਖਾਤੇ ਫਿਰ ਤਾਂ ਪਿੱਛੇ ਕੁਛ ਨਹੀਂ ਰਹਿਣਾ ਸੈਗਮੈਂਟ ਦੇ ਵਿੱਚ, ਕਿਸੇ ਨੇ ਕਲੋਜ਼ ਕਰਕੇ ਸਕਰੀਨਸ਼ੋਟ ਵੀ ਖਿੱਚ ਲੈਣੇ ਨੇ। ਅਤੇ ਕਾਲਰ ਨੂੰ ਆਪਾਂ ਸ਼ਾਮਿਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ। ਫੇਸਬੁੱਕ ਵਾਲੇ ਅੱਜ ਬੜੇ ਆਪਾਂ ਕਹਿੰਦੇ ਕਿ ਉਹਨਾਂ ਨੇ ਅਜੇ ਕੋਈ ਵੀ ਟਿੱਪਣੀ ਨਹੀਂ ਭੇਜੀ ਆ, ਅਤੇ ਉਹਨਾਂ ਦੀ ਟਿੱਪਣੀਆਂ ਵੀ ਪੜ੍ਹਾਂਗੇ। ਐਂ ਨਹੀਂ ਕਿ ਉਹਨਾਂ ਦੀ ਪੜ੍ਹਨੀਆਂ ਨਹੀਂ ਨੇ, ਅਜੇ ਟਿੱਪਣੀ ਨਹੀਂ ਆਈ ਆ, ਜਾਂ ਸਾਰਿਆਂ ਦੇ ਸਾਰੇ 33% ਵਾਲੇ ਆ ਦਰੱਖਤਾਂ ਵਾਲੇ ਮਸਲੇ ਦੇ ਉੱਤੇ, ਇਹ ਜੇ ਕੁਝ ਕਹਿ ਨਹੀਂ ਸਕਦੇ। 9318004444 9318004443 ਬਣੇ ਜੀ ਆਪਾਂ ਅਗਲੇ ਕਾਲਰ ਦੇ ਵੱਲ। ਕੌਣ ਸਾਹਿਬ ਬੋਲ ਰਹੇ ਹੋ ਜੀ ਜੀ ਆਇਆਂ ਨੂੰ? ਕੌਣ ਸਾਹਿਬ ਬੋਲ ਰਹੇ ਹੋ ਜੀ? ਕੁਲਵੀਰ ਸਿੰਘ ਬੋਲ ਰਿਹਾ ਜੀ ਭਾਈ। ਕੁਲਵੀਰ ਸਿੰਘ ਜੀ, ਕੁਲਵੀਰ ਸਿੰਘ ਜੀ ਆਇਆਂ ਨੂੰ ਜੀ। ਹਾਂਜੀ ਭਾਈ, ਧੰਨਵਾਦ ਜੀ। ਗਣਾ ਦੇਈਏ ਰੁੱਖਾਂ ਨਾਮ ਭਾਈ? ਮੈਂ ਕਹਿੰਦਾ ਗਣਾਓ, ਆਪਾਂ ਕੋਈ ਸ਼ੁਭ ਮਹੂਰਤ ਦਾ ਕਢਾਉਣਾ ਨਹੀਂ, ਆਪਾਂ ਤਾਂ ਤਿਆਰ ਹੀ ਬੈਠੇ ਹਾਂ ਜੀ। ਠੀਕ ਹੈ, ਜਿੰਨੇ ਕੁ ਯਾਦ ਹੈ ਸੁੱਖ ਸੁੱਖ ਯਾਦ ਹੈ ਉਹਨੇ ਗਿਣਾ ਲੈਂਦੇ ਹਾਂ। ਕੋਈ ਚੱਕਰ ਨਹੀਂ, ਤੁਸੀਂ ਕਰੋ ਸ਼ੁਰੂ, ਹੌਲੀ ਹੌਲੀ ਗਿਣਿਓ ਕਿਉਂਕਿ ਮੇਰੀ ਗਿਣਤੀ ਬਹੁਤ ਮਾੜੀ ਆ। ਹਾਂਜੀ ਠੀਕ ਹੈ ਜੀ। ਹਾਂਜੀ ਚਲੋ। ਹਾਂਜੀ, ਟਾਲੀ, ਬੇਕ, ਨਿੰਮ, ਸਫੈਦਾ, ਪਿਲਕਣ, ਬੋੜ, ਪਿੱਪਲ, ਅਮਰੂਦ, ਬੇਰ, ਜਾਮਣ, ਨਿੰਬੂ ਵਾਲੇ ਬੂਟੇ ਜੀ, ਤੇ ਹੁਣ ਯਾਦ ਨਿਕਲ ਗਏ ਦਿਮਾਗ ਤੋਂ ਕਾਫੀ ਯਾਦ ਨੇ, ਸਾਗਵਾਨ। ਠੀਕ ਹੈ ਜੀ, ਦੇਖ ਲਓ ਸਾਗਵਾਨ ਪੰਜਾਬ ਦਾ ਹੀ ਹੁੰਦਾ? ਨਹੀਂ, ਮੈਨੂੰ ਇੰਨਾ ਨਹੀਂ ਪਤਾ ਹੈਗਾ, ਸੁਣਿਆ ਪੰਜਾਬ ਦੇ ਵਿੱਚ ਇਹ। ਹਾਂਜੀ, ਤੇ ਸਾਗਵਾਨ ਹੋ ਗਿਆ, ਹੋਰ ਅਮਰੂਦ ਤਾਂ ਗਣਾਤਾ ਨਾ। ਬਸ ਮੈਨੂੰ ਲੱਗਦਾ ਇਸ ਤੋਂ ਬਾਅਦ ਮੁੱਕ ਗਈ ਤੁਹਾਡੇ ਅਮਰੂਦ ਹੁਣ। ਹਾਂਜੀ, ਆੜੂ। ਹਾਂਜੀ, ਇੱਕ ਦੋ ਕਾਪੀ ਪੇਸਟ ਕਰ ਲੈਂਦੇ ਹਾਂ। ਹਾਂਜੀ, ਤੇ ਆੜੂ ਹੋ ਗਏ, ਵਾਇਸ ਤੇ ਕੀ ਗੱਡੀ ਖੜ ਗਈ, ਜਾ ਸਕੇ ਉਹ ਤੋਂ ਲਿਖ ਲੈਣ ਦੇ ਤਾਂ ਵਧੀਆ ਰਹਿਣਾ ਸੀਗਾ ਜੀ। ਹਾਂਜੀ, ਕੋਈ ਨਾ, ਫਿਰ ਲਿਖ ਕੇ ਲੈ ਆਇਓ। ਆੜੂ ਵੈਸੇ ਪੰਜਾਬ ਦਾ ਨਹੀਂ ਹੈ ਜੀ, ਲੱਗ ਜਾਂਦਾ ਗਾ ਪਰ ਪੰਜਾਬ ਦਾ ਇਹਨੂੰ ਨਹੀਂ ਮੰਨਿਆ ਜਾਂਦਾ। ਠੀਕ ਹੈ ਜੀ। ਹਾਂ, ਲੱਗ ਜਾਂਦਾ ਹੋਊਗਾ ਪੰਜਾਬ ਦੇ ਵਿੱਚ, ਪਰ ਜਿਹੜਾ ਪੰਜਾਬ ਦਾ ਕਿ ਪੁਰਾਤਨ ਜਿਹੜਾ ਹੈਗਾ, ਜਿਹੜੇ ਦਰਖਤ ਨੇ ਜਾਂ ਰੁੱਖ ਨੇ ਉਹਨਾਂ ਦੇ ਵਿੱਚ ਨਹੀਂ ਆਉਂਦਾ। ਕਿੱਕਰ ਕਿੱਕਰ ਜ਼ਿਆਦਾ ਗਈ। ਹਾਂ, ਤੁਸੀਂ ਕਰ ਗਏ ਖਿੱਚ ਧੂ ਕੇ, ਤੁਸੀਂ 13 ਕ ਕਰ ਗਏ, 12 ਜਾਂ 13 ਕ, 13 ਮਤਲਬ ਇੰਨੀ ਯਾਦ ਕਰ ਲੈਂਦੇ, ਇੰਨੀ ਕੁ ਕੰਪੈਸਟੀ ਹੀ ਆ। ਹਾਂਜੀ, ਇਹ 13 ਕ ਤੱਕ ਹੀ ਆ ਮੈਨੂੰ ਲੱਗਦਾ ਸਾਰਿਆਂ ਦੀ। ਅੱਛਾ ਜੀ, ਨਹੀਂ ਇੱਕ ਤਾਂ ਜ਼ਿਆਦਾ ਜਾਣਾ ਮੈਨੂੰ ਗੱਲਾਂ ਗੁੱਲਾਂ ਕਰਦੇ ਨੂੰ, ਦੇਖ ਦੱਸਦਾ ਸਾਨੂੰ ਭਾਈ ਐਸਾ ਵੀ ਮੈਂ। ਨਹੀਂ, ਮੈਂ ਦੇਖੋ ਕਾਊਂਟ ਕਰਦਾ ਹੁੰਦਾ ਵੀ ਲਗਾਤਾਰਤਾ ਦੇ ਨਾਲ ਜਿਹਨਾਂ ਨੇ ਦੱਸਦੇ ਆ, ਅਤੇ ਉਹ ਮੈਂ ਗਿਣੀ ਜਾਂਦਾ, ਮੈਂ ਲਿਖਦਾ ਨਹੀਂ ਵੀ ਕਿਹੜੇ ਕਿਹੜੇ ਦੱਸਦੇ ਆ। ਅੱਛਾ, ਚਲੋ ਤੁਸੀਂ ਯਾਦ ਕਰਕੇ ਦੁਬਾਰੇ ਕਾਲ ਕਰ ਲਿਓ ਫਿਰ ਵੀ। ਅੱਛਾ ਜੀ, ਚਲੋ ਠੀਕ ਹੈ ਜੀ, ਧੰਨਵਾਦ ਕੁਲਵੀਰ ਸਿੰਘ ਜੀ। 12-13 ਉੱਥੇ ਗੱਡੀ ਖੜੀ ਆ, ਤੁਸੀਂ ਕਾਹਦਾ ਜਿੱਤਣ ਦੇ ਉੱਥੇ ਨਹੀਂ ਪਹੁੰਚੇ ਜੀ। ਨਹੀਂ, ਜਿਤਾਉਣਾ ਆਪਾਂ ਕਿਸੇ ਨੂੰ, ਕਿਸੇ ਦਾ ਜਿਤਾਉਣਾ ਵੀ ਬੰਦਾ ਪਹਿਲੀ ਕਿਤਾਬ ਜਿੱਤੇ ਕੋਈ ਨਾ ਕੋਈ। ਅੱਛਾ ਜੀ, ਧੰਨਵਾਦ ਤੁਹਾਡਾ। ਧੰਨਵਾਦ ਜੀ, ਧੰਨਵਾਦ। ਸੋ ਬਲਜੀਤ ਸਿੰਘ ਮਠਾੜੂ ਹੋਰਾਂ ਨੇ ਲਿਖਿਆ, ਕਹਿੰਦੇ ਜੀ ਬਣ, ਬਣਾਂ ਬਾਰੇ ਤਾਂ ਆਪਾਂ ਪੁੱਛ ਰਹੇ ਹਾਂ। ਬਲਜੀਤ ਸਿੰਘ ਮਠਾੜੂ ਹੋਰਾਂ ਜੀ, ਉਹਨੇ ਫੇਸਬੁੱਕ ਦੇ ਉੱਤੇ ਲਿਖਿਆ ਹੈਗਾ। ਗੁਰਜ ਬਹਾਦਰ ਸਿੰਘ ਹੋਰਾਂ ਨੇ ਹੋਰ ਭੇਜੇ ਨੇ, ਸੁਖਚੈਨ ਅਤੇ ਪਾਪੂਲਰ। ਪਾਪੂਲਰ ਮੈਨੂੰ ਗੁਰਜ ਬਹਾਦਰ ਸਿੰਘ ਜੀ ਲੱਭ ਕੇ ਦਿਖਾਓ ਲੋਕ ਗੀਤਾਂ ਦੇ ਵਿੱਚੋਂ, ਕਿਤੋਂ ਪਾਪੂਲਰ ਤੁਹਾਨੂੰ ਕਿੱਥੋਂ ਜਾਂ ਲੱਭੂਗਾ। ਉਹ ਵੀ ਮੈਨੂੰ ਲੱਗਦਾ ਇੱਕ ਵਪਾਰਕ ਰੁੱਖ ਆ ਜਿਹੜਾ ਥੋੜ੍ਹਾ ਸਮਾਂ ਪਹਿਲਾਂ ਹੀ ਸ਼ਾਇਦ ਬੀਜਣੇ ਸ਼ੁਰੂ ਹੋਏ ਨੇ, ਜੇਕਰ ਮੈਂ ਗਲਤ ਨਾ ਹੋਵਾਂ। ਤੂਤ ਲਿਖਿਆ ਜੀ ਬਾਜਵਾ, ਇਹ ਤੂਤ ਦਾ ਜ਼ਿਕਰ ਹੀ ਨਹੀਂ ਸੀ ਹੋਇਆ ਜੀ। ਤੂਤਾਂ ਵਾਲਾ ਖੂਹ, ਤੂਤ ਤਾਂ ਆਪਾਂ ਕਹਿੰਦੇ ਤੂਤ ਦਾ ਮੋਛਾ, ਕਿੰਨੇ ਹੀ ਲੋਕ ਰੰਗਾਂ ਦੇ ਵਿੱਚ ਵਰਤਿਆ ਜਾਣ ਵਾਲਾ ਜਿਹੜਾ ਇਹ ਦਰਖਤ ਦਾ ਨਾਂ ਗਾ। ਸੋ ਉਹਦਾ ਜੇ ਜ਼ਿਕਰ ਇਹ ਖਾਸ ਨਹੀਂ ਸੀ ਹੋਇਆ, ਉਹ ਵੀ ਜ਼ਿਕਰ ਕਰ ਦਿੱਤਾ ਹੈ ਬਲਜੀਤ ਸਿੰਘ ਮਠਾੜੂ ਹੋਰਾਂ ਨੇ। ਅਤੇ ਗੁਰਜ ਬਹਾਦਰ ਸਿੰਘ ਹੋਰਾਂ ਨੇ ਲਿਖਿਆ ਸੀ ਸੁਖਚੈਨ, ਪਾਪੂਲਰ ਅਤੇ ਕਿੱਕਰ ਵੀ ਜੋੜ ਲਓ। ਸੁਖਚੈਨ ਠੀਕ ਹੈ ਜੀ, ਪਾਪੂਲਰ ਨਹੀਂ, ਕਿੱਕਰ ਜੋੜ ਲਿਆ ਗਾ ਤੁਹਾਡਾ। ਅੱਗੇ ਦੇਖਦੇ ਹਾਂ ਜੀ,
ਕਿਹੜੇ ਕਾਲਰ ਨੇ ਅਤੇ ਕਿਹੜੇ ਦਰਖਤਾਂ ਦੇ ਨਾਮ ਉਹ ਜੋੜ ਰਹੇ ਆ। ਕੌਣ ਸਾਹਿਬ ਬੋਲ ਰਹੇ ਜੀ? ਜੀ ਆਇਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੇਰੀ ਵਾਰੀ ਹੈ ਜੀ? ਹਾਂਜੀ ਬਿਲਕੁਲ ਤੁਹਾਡੀ ਵਾਰੀ ਹੈ ਜੀ। ਕੌਣ ਸਾਹਿਬ ਬੋਲ ਰਹੇ ਹੋ? ਦਲਜੀਤ ਸਿੰਘ ਬੋਲ ਰਿਹਾ ਜੀ। ਜੀ ਦਲਜੀਤ ਸਿੰਘ, ਹਾਂਜੀ ਨੰਬਰ 1 ਟਾਲੀ ਜੀ। ਕਰ ਜਾਓ ਇੱਕ ਮਿੰਟ। ਹਾਂਜੀ ਮੈਨੂੰ ਅੰਕੜਾ ਵਿਗਿਆਨ ਕੱਢ ਲਿਆ ਆਪਣੀ। ਹਾਂਜੀ ਟਾਲੀ, ਹਾਂਜੀ ਟਾਲੀ। ਹਾਂਜੀ ਨੰਬਰ 2 ਡੇਕ। ਹਾਂਜੀ ਨੰਬਰ 3 ਅੰਬ। ਹਾਂਜੀ ਨੰਬਰ 4 ਜਾਮਣ। ਹਾਂਜੀ ਨੰਬਰ 5 ਕਿੱਕਰ। ਹਾਂਜੀ ਨੰਬਰ 6 ਬੇਰੀ। ਹਾਂਜੀ ਨੰਬਰ 7 ਕਿੰਨੂ। ਹਾਂਜੀ ਨੰਬਰ 8 ਨਿੰਬੂ। ਹਾਂਜੀ ਨੰਬਰ 9 ਅਮਰੂਦ। ਹਾਂਜੀ ਨੰਬਰ 10 ਅੰਬ। ਹਾਂਜੀ ਅੰਬ ਦੁਬਾਰੇ ਨਹੀਂ ਆ ਗਿਆ? ਨਹੀਂ ਜੀ। ਅੱਛਾ ਚਲੋ ਕੋਈ ਚੱਕਰ ਨਹੀਂ। ਨੰਬਰ ਹਾਂਜੀ ਨੰਬਰ ਕਿੰਨੇ ਸੀ ਜੀ, ਕਿੰਨੇ ਹੋਏ ਜੀ? 10। ਨੰਬਰ 10, ਨੰਬਰ 11 ਤੂਤ। ਹਾਂਜੀ ਨੰਬਰ 12 ਸਫੈਦਾ। ਹਾਂਜੀ ਨੰਬਰ 13 ਪਿਲਕਣ। ਹਾਂਜੀ ਨੰਬਰ 14 ਬੋੜ। ਹਾਂਜੀ ਨੰਬਰ 15 ਪਿੱਪਲ। ਹਾਂਜੀ ਨੰਬਰ 16 ਰਿੰਡ। ਨੰਬਰ 17 ਬਾਂਸ। ਨੰਬਰ 18 ਜੰਡ। ਹਾਂਜੀ ਨੰਬਰ 19 ਜੀ ਹੋ ਗਿਆ ਆਪਣਾ ਸਾਗਵਾਨ। ਹਾਂਜੀ ਤੇ ਨੰਬਰ 20 ਹੋ ਗਿਆ ਜੀ ਆੜੂ। ਆੜੂ ਦਰਖਤ ਨਹੀਂ ਆ ਪੰਜਾਬ ਦਾ? ਹਾਂਜੀ ਇਹ ਪੰਜਾਬ ਦਾ ਦਰਖਤ ਨਹੀਂ ਆ ਆੜੂ। ਅੱਛਾ ਜੀ ਹਾਂਜੀ ਫਿਰ ਵੀ ਤੁਹਾਡੀ ਵਧੀਆ ਕੋਸ਼ਿਸ਼ ਆ। ਨਾਖਾ ਠੀਕ ਹੈ ਜੀ। ਗੋਸ਼ਾ ਨਾਖਾ। ਹਾਂਜੀ ਹਾਂਜੀ।